हेलो एवरीवन वेलकम टू श्री शॉकर्स स्टडी बिकम्स ईजियर। तो देखो जी 3704 ਮਾਸਟਰ ਕੈਡਰ ਦੇ ਰਿਲੇਟਡ ਜਿਹੜਾ ਹੈ ਸੈਕਿੰਡ ਪ੍ਰੋਵੀਜ਼ਨਲ ਲਿਸਟ ਜਿਹੜੀ ਅਪਲੋਡ ਕਰ ਦਿੱਤੀ ਗਈ ਸੀਗੀ, ਲੇਕਿਨ ਹੁਣ ਨਾਲ ਉਹਨਾਂ ਨੂੰ ਆਫਰ ਲੈਟਰ ਦੇਣ ਲਈ ਵੀ ਬੁਲਾ ਲਿਆ ਗਿਆ। ਬਹੁਤ ਹੀ ਵੱਡੀ ਖੁਸ਼ਖਬਰੀ ਜਿਹੜੀ ਉਹਨਾਂ ਲਈ ਨਿਕਲ ਕੇ ਆ ਰਹੀ ਹੈ। ਇੱਥੇ ਦੇਖੋ ਤੁਸੀਂ ਇੱਥੇ ਦੇਖ ਸਕਦੇ ਹੋ ਪੈਰਾ ਨੰਬਰ 3 ਦੇ ਵਿੱਚ ਜਿਹੜੇ ਤੁਸੀਂ ਇੱਥੇ ਦੇਖ ਸਕਦੇ ਹੋ ਇਹਨਾਂ ਉਮੀਦਵਾਰਾਂ ਨੂੰ 5 ਮਾਰਚ 2021 ਯਾਨੀ ਕਿ ਕੱਲ੍ਹ ਹੀ ਬੁਲਾ ਲਿਆ ਗਿਆ ਹੈ। ਦੇਖੋ ਅੱਜ 4 ਮਾਰਚ ਨੂੰ ਲੇਟ ਨਾਈਟ ਇਹ ਜਿਹੜਾ ਨੋਟਿਸ ਪਾਇਆ ਉਹਨਾਂ ਨੇ ਆਫਰ ਲੈਟਰ ਲਈ ਬੁਲਾਇਆ ਹੈ, ਲੇਕਿਨ 5 ਮਾਰਚ ਨੂੰ ਉਹਨਾਂ ਨੂੰ ਬੁਲਾ ਲਿਆ ਗਿਆ ਜੀ ਆਫਰ ਲੈਟਰ ਦੇਣ ਲਈ। ਹੇਠਾਂ ਦਰਸਾਏ ਗਏ ਅਨੁਸਾਰ ਨਿੱਜੀ ਤੌਰ 'ਤੇ ਆਪਣਾ ਨਿਯੁਕਤੀ ਪੱਤਰ ਲੈਣ ਲਈ ਜਿਹੜਾ ਉਹਨਾਂ ਨੂੰ ਸੱਦਾ ਦਿੱਤਾ ਜਾਂਦਾ ਹੈਗਾ, ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਆਪਣਾ ਅਪਲਾਈ ਕਰਨ ਦਾ ਸਬੂਤ ਤੁਸੀਂ ਨਾਲ ਲੈ ਕੇ ਜਾਣਾ ਹੈ, ਅਤੇ ਨਾਲ ਹੀ ਤੁਸੀਂ ਆਪਣਾ ਇੱਕ ਪਹਿਚਾਣ ਪੱਤਰ ਲੈ ਕੇ ਜਾਣਾ ਹੈ। ਅਤੇ ਸਾਰਿਆਂ ਲਈ ਜਿਹੜਾ ਇੱਕ ਉਹਨਾਂ ਦੀ ਪਲੇਸ ਰਹੇਗੀ, ਲੋਕੇਸ਼ਨ ਰਹੇਗੀ, ਉਹ ਰਹੇਗੀ ਜੀ ਪੰਜਾਬ ਸਕੂਲ ਸਿੱਖਿਆ ਬੋਰਡ ਆਡੀਟੋਰੀਅਮ ਫੇਜ਼ 8 SES ਨਗਰ ਵਿੱਚ ਹਾਜ਼ਰ ਹੋਣਗੇ। ਅਤੇ ਦੇਖੋ ਪੰਜਾਬੀ ਹਿੰਦੀ ਸਮਾਜਿਕ ਸਿੱਖਿਆ ਜਿਹੜੇ ਹੈਗੇ ਆ ਉਹਨਾਂ ਲਈ ਜਿੰਨੇ ਸਾਰੇ ਕੈਂਡੀਡੇਟਸ ਹੈਗੇ ਆ ਸਭ ਨੂੰ ਇੱਕ ਵਾਰ ਦੇ ਵਿੱਚ 9:30 ਵਜੇ ਸਵੇਰੇ ਬੁਲਾ ਲਿਆ ਗਿਆ। ਹਿਸਾਬ ਦੇ ਜਿਹੜੇ ਹੈਗੇ ਨੇ ਉਹਨਾਂ ਨੂੰ ਦੇਖੋ ਕੈਟੇਗਰੀ ਵਾਈਜ਼ ਇੱਥੇ ਦਿੱਤਾ ਹੋਇਆ, ਅਤੇ ਕੈਟੇਗਰੀ ਵਾਈਜ਼ ਜਿਹੜਾ ਹੈਗਾ ਉਹਨਾਂ ਲਈ ਟਾਈਮ ਇੱਥੇ ਦਿੱਤਾ ਹੋਇਆ, ਬੁਲਾਇਆ ਉਹਨਾਂ ਨੂੰ। ਇਸੇ ਤਰ੍ਹਾਂ ਸਾਇੰਸ ਦੇ ਕੈਟੇਗਰੀ ਵਾਈਜ਼ ਇੱਥੇ ਦਿੱਤੀ ਹੋਈ ਹੈ, ਅਤੇ ਨਾਲ ਹੀ ਉਹਨਾਂ ਦਾ ਟਾਈਮ ਜਿਹੜਾ ਇੱਥੇ ਦਿੱਤਾ ਹੋਇਆ, ਅਤੇ ਇੰਗਲਿਸ਼ ਦਾ ਵੀ ਇਸੇ ਤਰ੍ਹਾਂ ਕੈਟੇਗਰੀ ਵਾਈਜ਼ ਉਹਨਾਂ ਨੂੰ ਟਾਈਮ ਦੇ ਅਕੋਰਡਿੰਗ ਇੱਥੇ ਬੁਲਾਇਆ ਹੋਇਆ। ਅਤੇ ਨਾਲ ਹੀ ਉਹਨਾਂ ਨੇ ਕੁਛ ਨੋਟਸ ਦਿੱਤੇ ਹੈ ਕਿ ਜੋ ਉਮੀਦਵਾਰ 26 ਫਰਵਰੀ ਅਤੇ 27 ਫਰਵਰੀ ਨੂੰ ਕਿਸੇ ਕਾਰਨ ਆਪਣਾ ਨਿਯੁਕਤੀ ਪੱਤਰ ਨਹੀਂ ਪ੍ਰਾਪਤ ਕਰ ਸਕੇ ਸਨ, ਉਹਨਾਂ ਨੂੰ ਵੀ ਜਿਹੜਾ ਹੈ ਮਿਤੀ 5 ਮਾਰਚ ਨੂੰ ਸਵੇਰੇ 9:30 ਵਜੇ ਨਿਯੁਕਤੀ ਪੱਤਰ ਲੈਣ ਲਈ ਬੁਲਾਇਆ। ਤਾਂ ਇਹ ਵੀ ਇੱਕ ਬਹੁਤ ਵਧੀਆ ਮੌਕਾ ਉਹਨਾਂ ਨੇ ਹੋਰ ਦਿੱਤਾ ਹੈ ਕਿ ਜਿਹੜਾ ਕੋਈ ਆਪਣਾ ਨਿਯੁਕਤੀ ਪੱਤਰ ਲੈਣ ਲਈ ਰਹਿ ਗਿਆ ਸੀ 26 ਨੂੰ ਅਤੇ 27 ਦੋਹਾਂ ਨੂੰ ਹੀ ਰਹਿ ਗਿਆ ਸੀ, ਫਿਰ ਵੀ ਉਹਨਾਂ ਨੂੰ ਦੁਬਾਰਾ 5 ਮਾਰਚ ਨੂੰ ਜਿਹੜਾ ਆਪਣਾ ਨਿਯੁਕਤੀ ਪੱਤਰ ਲੈਣ ਲਈ ਦੁਬਾਰਾ ਬੁਲਾਇਆ ਗਿਆ। ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਆਪਣੀ ਕੋਵਿਡ-19 ਦੀ ਜਿੰਨੀਆਂ ਵੀ ਹਦਾਇਤਾਂ ਨੇ ਉਹਨਾਂ ਨੂੰ ਉੱਥੋਂ ਨੇ ਉੱਥੇ ਫੋਲੋ ਕਰਨਾ ਹੈ, ਅਤੇ ਆਪਣੇ ਨਿਸ਼ਚਿਤ ਟਾਈਮ 'ਤੇ ਅਤੇ ਨਿਸ਼ਚਿਤ ਸਥਾਨ ਸਭ ਦਾ ਸੇਮ ਰਹੇਗਾ, ਉੱਥੇ ਪਹੁੰਚਣਾ ਹੈ। ਅਤੇ ਬਹੁਤ ਵੱਡੀ ਜਿਹੜੀ ਖੁਸ਼ਖਬਰੀ ਹੈ। ਅਤੇ ਨਾਲ ਹੀ ਮੈਂ ਤੁਹਾਨੂੰ ਦੱਸ ਦੇਵਾਂ ਇੱਕ ਸੈਲਫ ਡਿਕਲੇਰੇਸ਼ਨ ਫਾਰਮ ਉਹਨਾਂ ਨੇ ਦਿੱਤਾ ਹੈ, ਅਤੇ ਉਹ ਫਾਰਮ ਜਿਹੜਾ ਤੁਹਾਨੂੰ ਭਰ ਕੇ ਲੈ ਕੇ ਜਾਣਾ ਹੈ, ਅਤੇ ਜਿਹਦੇ ਵਿੱਚ ਤੁਹਾਡਾ ਸਬਜੈਕਟ ਚੂਜ਼ ਕਰਨ ਵਾਲਾ ਆਪਸ਼ਨ ਵੀ ਹੋਊਗਾ ਕਿ ਤੁਹਾਨੂੰ ਕਿਹੜਾ ਉੱਥੇ ਸਬਜੈਕਟ ਚੂਜ਼ ਕਰਨਾ ਹੈ, ਤਾਂ ਉਹ ਵੀ ਜ਼ਰੂਰ ਫਿਲ ਕਰਨਾ ਹੈ। ਤੁਸੀਂ ਦੇਖ ਸਕਦੇ ਹੋ ਇੱਥੇ ਸੈਲਫ ਡਿਕਲੇਰੇਸ਼ਨ ਫਾਰਮ ਵੀ ਜਿਹੜਾ ਉਹ ਦਿੱਤਾ ਹੋਇਆ। ਅਤੇ ਇਹ ਸੀਗੀ ਜੀ ਇਨਫੋਰਮੇਸ਼ਨ। ਅਤੇ ਮੇਰੀ ਪਲੀਜ਼ ਇਹੀ ਗੁਜ਼ਾਰਿਸ਼ ਹੈ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਆਪਣੇ ਸਾਰੇ ਫਰੈਂਡਸ ਦੇ ਨਾਲ, ਤਾਂ ਕਿ ਜਿਨ੍ਹਾਂ ਨੂੰ ਵੀ ਬੁਲਾਇਆ ਤਾਂ ਉਹਨਾਂ ਤੱਕ ਇਨਫੋਰਮੇਸ਼ਨ ਪਹੁੰਚ ਸਕੇ ਕਿ ਕੱਲ੍ਹ ਸੁਬਾਹ ਉਹਨਾਂ ਨੂੰ ਸਾਰੇ ਸਰਟੀਫਿਕੇਟਸ ਦੇ ਨਾਲ ਜਿਹੜਾ ਆਪਣੇ ਸੈਲਫ ਡਿਕਲੇਰੇਸ਼ਨ ਫਾਰਮ ਭਰ ਕੇ ਪਹਿਚਾਣ ਪੱਤਰ ਦੇ ਨਾਲ ਅਤੇ ਅਪਲਾਈ ਕਰਨ ਦੇ ਸਬੂਤ ਦੇ ਨਾਲ ਉੱਥੇ ਨਿਯੁਕਤੀ ਪੱਤਰ ਲੈਣ ਲਈ ਬੁਲਾਇਆ ਗਿਆ, ਕਿਉਂਕਿ ਨੋਟਿਸ ਬਹੁਤ ਹੀ ਲੇਟ ਨਾਈਟ ਪਹੁੰਚਿਆ ਅਤੇ ਕੱਲ੍ਹ ਹੀ ਸਭ ਨੂੰ ਬੁਲਾਇਆ ਗਿਆ। ਤਾਂ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਭ ਦਾ ਜਿਹੜਾ ਉਹ ਫਾਇਦਾ ਹੋ ਸਕੇ। ਥੈਂਕ ਯੂ।